ਲੰਮੀ ਜੱਕੋ ਤੱਕੀ ਤੋਂ ਬਾਅਦ ਰਾਣਾ ਗੁਰਜੀਤ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਰਾਣਾ ਗੁਰਜੀਤ ਪੰਜਾਬ ਦੇ ਕੈਬਨਿਟ ਮੰਤਰੀ ਸਨ। ਸੋ ਰਾਣਾ ਗੁਰਜੀਤ ਉੱਤੇ 8 ਮਹੀਨੇ ਪਹਿਲਾਂ ਇਹ ਦੋਸ਼ ਲੱਗਿਆ ਸੀ ਕਿ ਉਹਨਾਂ ਨੇ ਮਤਲਬ ਆਪਣੇ ਕਿੱਦਾਂ ਰੇਤ ਦੀਆਂ ਖੱਡਾਂ ਦੇ ਵਿੱਚ ਧਾਂਦਲੀ ਦਾ ਮਾਮਲਾ ਸਾਹਮਣੇ ਆਇਆ ਸੀ। ਟ੍ਰਿਬਿਊਨ ਗਰੁੱਪ ਨੇ ਖਬਰ ਨਸ਼ਰ ਕੀਤੀ ਸੀ, ਟ੍ਰਿਬਿਊਨ ਗਰੁੱਪ ਦੇ ਪੱਤਰਕਾਰ ਵਿਸ਼ਵ ਭਾਰਤੀ ਦੇ ਦੁਆਰਾ, ਜਿਹਦੇ ਵਿੱਚ ਕਿ ਕਿੱਦਾਂ ਉਹਨੇ ਮਤਲਬ ਆਪਣੇ ਖਾਨਸਾਮੇ ਦੇ ਨਾਂ ਦੇ ਉੱਪਰ ਜਿਹੜਾ ਹੈਗਾ ਅਲਾਟ ਕਰਵਾਈਆਂ ਸੀ ਖੱਡਾਂ, ਅਤੇ ਖਾਨਸਾਮੇ ਨੂੰ ਤਾਂ ਕੁਛ ਨਹੀਂ ਮਿਲਿਆ, ਨਿਗੂਣੀ ਤਨਖਾਹ ਸੀ, ਫਿਰ ਵੀ ਉਹਦੇ ਬਾਵਜੂਦ ਜਿਹੜਾ ਹੈਗਾ ਉਹਦੇ ਨਾਂ 'ਤੇ ਕਿਵੇਂ ਸਾਰਾ ਕੁਛ ਚੱਲਦਾ ਰਿਹਾ, ਮੀਡੀਆ ਵਿੱਚ ਖਬਰਾਂ ਆਈਆਂ। ਉਸ ਤੋਂ ਬਾਅਦ ਵਿੱਚ ਕੁਛ ਚਿਰ ਪਹਿਲਾਂ ਰਾਣਾ ਗੁਰਜੀਤ ਦੇ ਪੁੱਤਰ ਦੀ ਜਿਹੜੀ ਹੈਗੀ ਆ ਬੇਹਿਸਾਬੀ ਕਮਾਈ ਦੇ ਬਾਰੇ ਵੀ ਖਬਰਾਂ ਆਈਆਂ, ਜਿਹਦੇ ਬਾਰੇ ਕਿ ਪਿਛਲੇ ਦਿਨੀ ED ਵੱਲੋਂ ਉਹਦੇ ਪੁੱਤਰ ਤੋਂ ਪੁੱਛਗਿੱਛ ਕੀਤੀ ਗਈ। ਇਹ ਸਾਰਾ ਮਾਮਲਾ ਆ ਜਾਣ ਤੋਂ ਬਾਅਦ ਚਾਹੀਦਾ ਤਾਂ ਇਹ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਰਾਣਾ ਗੁਰਜੀਤ ਦਾ ਅਸਤੀਫਾ ਲੈ ਲੈਂਦੇ, ਲੇਕਿਨ ਉਲਟਾ ਕੋਸ਼ਿਸ਼ ਕੀਤੀ ਗਈ ਕਿ ਰਾਣਾ ਗੁਰਜੀਤ ਨੂੰ ਬਚਾਉਣ ਦੀ, ਕਿਉਂਕਿ ਰਾਣਾ ਗੁਰਜੀਤ ਕੈਪਟਨ ਅਮਰਿੰਦਰ ਸਿੰਘ ਦੀ ਸੱਜੀ ਬਾਂਹ ਦੱਸਿਆ ਜਾਂਦਾ। ਜਦੋਂ ਅੰਮ੍ਰਿਤਸਰ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਇਲੈਕਸ਼ਨ ਲੜੀ ਤਾਂ ਧੂੰਆਂਧਾਰ ਪ੍ਰਚਾਰ ਕਰਨ ਵਾਲਾ, ਸਾਰੀ ਜਿਹੜੀ ਵਾਂਗਡੋਰ ਸਾਂਭਣ ਵਾਲਾ ਰਾਣਾ ਗੁਰਜੀਤ ਸੀ। ਹੁਣ ਵੀ ਅਸਤੀਫੇ ਤੋਂ ਬਾਅਦ ਜਦੋਂ ਅਸਤੀਫਾ ਕਬੂਲ ਕਰ ਲਿਆ ਗਿਆ, ਰਾਣਾ ਗੁਰਜੀਤ ਸਿੰਘ ਦਾ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਖਾਤਰ ਮੈਂ ਇਹੋ ਜਿਹੇ 100 ਅਹੁਦੇ ਤਿਆਗਣ ਨੂੰ ਤਿਆਰ ਹਾਂ, ਕਾਂਗਰਸ ਪਾਰਟੀ ਵਿੱਚ ਹੀ ਜੰਮਿਆ ਅਤੇ ਕਾਂਗਰਸ ਪਾਰਟੀ ਵਿੱਚ ਹੀ ਮਰਾਂਗਾ। ਦੇਖਣ ਵਾਲੀ ਗੱਲ ਹੈ ਕਿ ਜਦੋਂ ਅਕਾਲੀ ਦਲ ਸਰਕਾਰ ਦੇ ਮੰਤਰੀਆਂ ਦੇ ਉੱਪਰ ਇਸ ਤਰ੍ਹਾਂ ਦੇ ਦੋਸ਼ ਲੱਗਦੇ ਸਨ ਤਾਂ ਕਾਂਗਰਸ ਪਾਰਟੀ ਦਾ ਕਹਿਣਾ ਸੀ ਕਿ ਅਕਾਲੀ ਦਲ ਦੇ ਮੰਤਰੀਆਂ ਨੂੰ ਨੈਤਿਕ ਆਧਾਰ ਉੱਤੇ ਅਸਤੀਫਾ ਦੇ ਦੇਣਾ ਚਾਹੀਦਾ ਵਾ, ਇਹ ਨਹੀਂ ਦੇ ਰਹੇ, ਇਹ ਇੱਕ ਮਾੜੀ ਗੱਲ ਹੈ, ਇਹ ਅਸਲ ਵਿੱਚ ਸੱਤਾ ਦੇ ਲੋਭੀ ਨੇ, ਵਗੈਰਾ ਵਗੈਰਾ। ਹੁਣ ਕੈਪਟਨ ਸਰਕਾਰ ਨੂੰ ਅਜੇ ਮਹਿਜ਼ ਆਇਆ ਕੁਝ ਸਮਾਂ ਹੀ ਹੋਇਆ ਵਾ, ਕੁਝ ਸਮੇਂ ਦੇ ਵਿੱਚ ਹੀ ਕੈਪਟਨ ਸਰਕਾਰ ਦੇ ਇੱਕ ਮੰਤਰੀ ਦੇ ਖਿਲਾਫ਼ ਗੰਭੀਰ ਦੋਸ਼ ਸਾਹਮਣੇ ਆਉਂਦੇ ਨੇ, ਕਈ ਸਾਰੀਆਂ ਨਿਯੁਕਤੀਆਂ ਨੇ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਨੇ, ਉਹਨਾਂ ਤੋਂ ਕਈ ਨਿਯੁਕਤੀਆਂ ਦੇ ਮਾਮਲੇ ਵਿੱਚ ਤਾਂ ਇਸ ਤਰ੍ਹਾਂ ਦੀਆਂ ਰਿਪੋਰਟਾਂ ਸਾਡੇ ਸਾਹਮਣੇ ਆ ਰਹੀਆਂ ਨੇ। ਹੁਣ ਆਪਣੇ ਮੰਤਰੀ ਨੂੰ ਸਿੱਧੇ ਤੌਰ 'ਤੇ ਜਿਹੜਾ ਬਚਾਈ ਰੱਖਣਾ, ਇਹ ਮਤਲਬ ਕੀ ਜ਼ਾਹਰ ਕਰਦਾ ਹੈ ਸੀ? ਇਹੀ ਕਿ ਜਿਹੜੇ ਦਾਅਵੇ ਨਾਲ ਜਿਹੜਾ ਵਾਅਦਾ ਉਹਨੇ ਮਤਲਬ ਆਮ ਲੋਕਾਂ ਨਾਲ ਕੀਤਾ ਕੈਪਟਨ ਸਰਕਾਰ ਨੇ, ਉਹਦੇ 'ਤੇ ਉਹ ਖਰੀ ਨਹੀਂ ਉਤਰੀ। ਰਾਣਾ ਗੁਰਜੀਤ ਦਾ ਅਸਤੀਫਾ ਨਹੀਂ ਲਿਆ ਗਿਆ, ਜਦੋਂ ਅਸਤੀਫੇ ਲੈਣ ਦੀ ਨੌਬਤ ਆ ਗਈ, ਜਦੋਂ ਕਹਾਣੀ ਇੱਥੇ ਤੱਕ ਪਹੁੰਚ ਚੁੱਕੀ ਸੀ, ਤਾਂ 4 ਤਰੀਕ ਨੂੰ ਰਾਣਾ ਗੁਰਜੀਤ ਅਸਤੀਫਾ ਦਿੰਦਾ ਅਤੇ 4 ਜਨਵਰੀ ਦਾ ਅਸਤੀਫਾ ਹੁਣ ਤੱਕ ਪਿਆ ਰਹਿੰਦਾ, ਕੈਪਟਨ ਅਮਰਿੰਦਰ ਸਿੰਘ ਤੋਂ ਵੱਲੋਂ ਮਨਜ਼ੂਰ ਨਹੀਂ ਕੀਤਾ ਜਾਂਦਾ। ਰਾਹੁਲ ਗਾਂਧੀ ਨਾਲ ਮੀਟਿੰਗ ਹੁੰਦੀ ਆ, ਰਾਹੁਲ ਗਾਂਧੀ ਜਾਂ ਕੇਂਦਰ ਦੀ ਜਿਹੜੀ ਇਹਨਾਂ ਦੀ ਕਾਂਗਰਸੀ ਹਾਈ ਕਮਾਨ ਆ, ਉਹਦਾ ਕਹਿਣਾ ਸੀਗਾ ਕਿ ਕਿਸੇ ਵੀ ਹਾਲਤ ਵਿੱਚ ਰਾਣਾ ਗੁਰਜੀਤ ਦਾ ਅਸਤੀਫਾ ਲਿਆ ਜਾਵੇ, ਨਹੀਂ ਉਹਨੂੰ ਧੱਕੇ ਨਾਲ ਮੰਤਰੀ ਮੰਡਲ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਵੇ ਕਿਸੇ ਵੀ ਢੰਗ ਨਾਲ, ਕਿਸੇ ਵੀ ਤਰ੍ਹਾਂ। ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਕਾਰਵਾਈ ਨੂੰ ਕਬੂਲ ਨਹੀਂ ਕੀਤਾ ਜਾਏਗਾ, ਜਿਸ ਤਰ੍ਹਾਂ ਦੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ ਉਹਨਾਂ ਨੂੰ ਸਹਿਣ ਨਹੀਂ ਕੀਤਾ ਜਾਏਗਾ। ਕੈਪਟਨ ਅਮਰਿੰਦਰ ਸਿੰਘ ਦੀ ਮਜਬੂਰੀ ਸੀ। ਹੁਣ ਸਵਾਲ ਹੈ ਕਿ ਜਦੋਂ ਸਾਡੀ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਨੇ ਮਤਲਬ ਪਿਛਲੀ ਸਰਕਾਰ ਨੂੰ ਤਾਂ ਕਈ ਮੁੱਦਿਆਂ ਉੱਤੇ ਘੇਰਿਆ, ਜਦੋਂ ਖੁਦ ਉਹ ਮਤਲਬ ਇਸ ਢੰਗ ਨਾਲ ਆਪਣੀਆਂ ਜਿਹੜੀਆਂ ਦੋਸਤੀਆਂ ਯਾਰੀਆਂ ਨਿਭਾਉਣ ਦੀ ਗੱਲ ਸਾਡੇ ਮੁੱਖ ਮੰਤਰੀ ਪੰਜਾਬ ਦੇ ਕਰਨਗੇ, ਤਾਂ ਕੋਈ ਕਿਵੇਂ ਇਹ ਆਸ ਰੱਖ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਹੈ ਉਹ ਇੱਕ ਮਤਲਬ ਭ੍ਰਿਸ਼ਟਾਚਾਰ ਮੁਕਤ ਆਪਣੀ ਜਿਹੜੀ ਸਰਕਾਰ ਉਹਦੀ ਹੋਏਗੀ, ਭ੍ਰਿਸ਼ਟਾਚਾਰ ਮੁਕਤ ਜਿਹੜੀ ਹੈਗੀ ਆ ਜਾਂ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਉਹ ਕੋਈ ਇਸ ਤਰ੍ਹਾਂ ਦਾ ਯਤਨ ਕਰਨਗੇ? ਸੋ ਠੀਕ ਹੋਇਆ ਕਿ ਕਾਂਗਰਸ ਦੀ ਹਾਈਕਮਾਂਡ ਦੇ ਦਬਾਅ ਅਧੀਨ ਅਸਤੀਫਾ ਕਬੂਲ ਕਰ ਲਿਆ ਗਿਆ, ਅਗਲੀ ਕਾਰਵਾਈ ਲਈ ਰਾਜਪਾਲ ਨੂੰ ਅਸਤੀਫਾ ਭੇਜ ਦਿੱਤਾ ਗਿਆ। ਕਾਮਨਾ ਹੁਣ ਇਹੀ ਕਰਦੇ ਹਾਂ ਕਿ ਅੱਗੇ ਤੋਂ ਕੈਪਟਨ ਦੀ ਸਰਕਾਰ ਹੈ ਜੋ ਉਹ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਭ੍ਰਿਸ਼ਟਾਚਾਰਨ ਵਾਲੇ ਮੰਤਰੀਆਂ ਦੇ ਮਾਮਲੇ ਵਿੱਚ ਇੱਦਾਂ ਦਾ ਸਟੈਂਡ ਨਾ ਲਵੇ ਜਿੱਦਾਂ ਦਾ ਹੁਣ ਉਹਨੇ ਲਿਆ। ਹਾਲਾਂਕਿ ਬਹੁਤ ਸਾਰੇ ਮੰਤਰੀ ਹਾਲੇ ਵੀ ਲਾਈਨ ਦੇ ਵਿੱਚ ਨੇ, ਉਹਨਾਂ ਬਾਰੇ ਵੀ ਸਵਾਲ ਉੱਠ ਰਹੇ ਨੇ, ਦੇਖਦੇ ਹਾਂ, ਭਾਵੇਂ ਕਿ ਕੈਪਟਨ ਅਮਰਿੰਦਰ ਸਿੰਘ ਆਹ ਵਿਵਾਦਾਂ ਵਿੱਚ ਰਹੇ ਨੇ, ਉਹਨਾਂ ਦੇ ਉੱਤੇ ਕਈ ਸਾਰੇ ਕੇਸ ਚੱਲਦੇ ਨੇ। ਸੋ ਹੁਣ ਕੰਮ ਇਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ ਜੋ ਉਹ ਸੱਚੀ ਮੁੱਚੀ ਸਰਕਾਰ ਵਰਗਾ, ਜੇ ਲੋਕਤੰਤਰੀ ਪ੍ਰਕਿਰਿਆ ਵਿੱਚ ਚੁਣੀ ਹੋਈ ਸਰਕਾਰ ਵਰਗਾ ਕੁਛ ਕਰਕੇ ਦਿਖਾਵੇ।